ਹੌਲੀ ਹੌਲੀ ਇਹ ਤੇ ਕੰਮ ਹੁੰਦਾ ਗਿਆ ਬਰੀਡ ਤੇ। ਇਹ ਇੱਕ ਬ੍ਰਾਇਲਰ 32 ਦਿਨਾਂ 'ਚ ਤਿਆਰ ਹੋ ਜਾਂਦਾ, 32 ਤੋਂ 34 ਦਿਨਾਂ 'ਚ 2 ਕਿਲੋ ਹੋ ਜਾਂਦਾ ਹੈ ਜੀ। ਐ ਨਹੀਂ ਕੋਈ ਇਹਨੂੰ ਟੀਕਾ ਵਗੈਰਾ ਲਾ ਕੇ ਫਲਾ ਦਿੰਦੇ ਆ। ਅੱਜ ਕੱਲ੍ਹ ਫੀਡ ਵਗੈਰਾ ਹੀ ਇੰਨੀ ਵਧੀਆ ਆ ਗਈ ਇਹਨਾਂ ਦੀ, ਮੱਕੀ ਮਹਿੰਗੀ ਤੋਂ ਮਹਿੰਗੀ ਮੱਕੀ ਪਾਉਂਦੇ ਆ ਇਹਦੇ ਵਿੱਚ। ਇਹਦੇ ਉੱਤੇ ਕੰਮ ਕਰਿਆ ਵੱਡੀਆਂ ਕੰਪਨੀਆਂ ਨੇ। KFC ਨੂੰ ਰੋਜ਼ ਲੋੜ ਆ ਮੀਟ ਦੀ, ਆਰਮੀ ਨੂੰ ਆਪਣੀ ਫੌਜ ਨੂੰ ਰੋਜ਼ ਲੋੜ ਆ ਮੀਟ ਦੀ। ਉਹਦੇ ਵਾਸਤੇ ਇਹਦੇ ਤੇ ਬਹੁਤ ਵੱਡੇ ਲੈਵਲ ਤੇ ਕੰਮ ਕਰਿਆ ਗਿਆ ਬਰੀਡਿੰਗ ਸਿਸਟਮ ਤੇ ਬਰੀਡ ਦੇ ਉੱਤੇ।